هذا الساعه وفي كل ساعه وليا وحافظا وقائدا وناصرا ودليلا وعينا حتى تشتمه ورزقا وتمتعه فيها طويلا يا رب الحسين بحق الحسين اشف صدر الحسين بظهور الحجة القائم عليه الصلاة والسلام اللہ چودہ دی عزت واسطہ ذکر پاک قبول فرمائے سارے چاچے محترم جواد افضل خان صاحب نو براواں نال خاندان نال پتراں نال دوستاں نال آباد اشارہ خالق مالک مجلس سے ادا قدیمان سلسلہ چل رہے ہیں انہاں مرحومین واسطے ہو رہی ہے اللہ انہاں دے درجات بلند فرمائے خالق مالک مریضان نو صحت عطا فرمائے خصوصاً چاچے جواد افضل خان کلی شفا عطا فرمائے خالق مالک سادات میرے سرداراں دے پردے سلامت فرمائے اول و آخر دعا ہے ہر ممبر پاک تے ہر نماز وچ ولی الامر حجت الامر نفس اللہ عین اللہ بقیت اللہ لسان اللہ پاک وارث امام زمن دے ظہور تعجیل فرمائے سن زیارت وارث سے قابل بنا برحمت یا ارحم الراحمین اللہم صلی علی محمد وآل محمد وعجل فرجہم وساحل مخرجہم بلند صلوات اللہ میں راضی ہوں میں راضی ہوں مولا زندگی دے خیر ہے اگلے سال حاضری میں مہربانی کرے سو بھائی شیوال تے جی تہاڈا آونا اس واسطے ضروری ہوندا ہے ذکر دی عزت ودھدی ہے زیادہ تاں میں پورے ملک چ ہر مجمع دی ہر بندے دی محنت کرنا جس لے ہر ذاکر پھوڑی وچ آوے گئے کرو تو عام لنگر خرچ کے تہاڈے ہاتھ دا دیتو ہے جڑا ذاکر خرچ کردا ہے لیکن پھوڑی تے ویسو 14 راضی ہو سکے کوشش کرو بلند صلوات علاوہ چاچا افضل خانی بابا ناصر شاہ جی جتنا مجمع بیٹھے سارے نال تعارف تو میرا ہو چکا ہے عزداری دے حوالے نال کیوں جی اوقات نہیں ہوندی بندے دی ذاکر دی ذاتی اوقات کوئی نہیں پیچھے ہسٹری پڑھ کے ویکھ لو کوئی بندہ ہی پیچھو امیر کوئی نہیں حسین غریباں نو امیر کر دے بڑی مہربانی بسم اللہ بسم کریم اتنے جی کمال یہ بابا ناصر شاہ جی میں ایک مجلس تے گیا تو وہ بندہ میں لتھا ہی صحیح میں تو فتح ہو سکا کہ تو ہے گجر میں کہ جی اب میں ہو سکے تو گجر تو ذاکر میں کہ خیر ہے ہو سکے شیعہ ہی کوئی نہیں میں کہ اے نہیں پوچھ دے بھائی ذات کیا ہے یہ پوچھ دے نہیں تو جھکا کتنا ہے ساتھ آ کے تو بڑی مہربانی بھائی اللہ تعالیٰ سلامت رکھے ہوں میں بسم اللہ اگر بسم اللہ نعت قران جی میں حیدری مولا جی بسم اللہ بابا جی او بسم اللہ بابا یہ حقیقت ہے 14 مہربانی اتنی کیتی ہے جی میں جاننا جی بابا نے بابا نے جاننا جی بابا دا بہت بڑا نام جی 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 لیکن یہ ہے 14 جنوں تے مہربانی چ کرن ہوں ذات نہیں پوچھ رہے توجہ ہے بھائی ہوں میں دو چیزاں چاچا افضل خان جی سچیندا کھڑا بابا سخاوت حسین سائیں بابا ناصر شاہ جی سچیندا کھڑا بھی میں خطبہ پڑھ کے دو وین پڑھ دے میری حاضری پوری ہے لیکن مجلس پوری کرن واسطے نماز دے دوے رکن پورے کرن واسطے حکمیں میں دیر چا پہنچے ہیں ڈیر سارے بھائی ملیں بھائی جی بات فلاں فلاں مجلس سے کیتی نے وہ سنا دیو اگر دل ہوئے تو میں سنا دوں بھائی بڑی مہربانی بھائی تفصیل نہیں تساں نال چلنا ہے میں موڑ موڑ نہیں آکھ رہا جی میری گل دی تو سمجھ نہیں آ رہی جڑے آئے بیٹھے ہو تو سمجھ آ رہی ہے سارے سیانے بیٹھے ہو گل توجہ نال سننی ہے پنج فقہ جڑیاں چل رہی ہیں تے انہاں دے اپنے مجتہد ہیں تے اپنے اپنے امام ہیں فقہ جعفریہ فقہ شافی فقہ مالکی فقہ حنفیہ فقہ احمد بن حنبل یہ پنج فقہ تے اپنے امام ہیں ہر کہندے لیکن مضبوط فقہ دا نام ہے فقہ جعفریہ قتال کرو وے 3 ستمبر ہوئے پرانی مجلس سے ادا ہوئے تو سب دور دور تو آو لفظ نہ بولو حق ہی ادا نہیں ہونا میں یہ آکھ رہا ہوں باقی 4 فقہ چوں 5 فقہ چوں یا پنجویں مضبوط ہے فقہ جعفریہ مضبوط ہون دی دلیل ہے امام باہر نماز ہے کہ کیا بات ہے تیرے بولن دی کیا بات ہے ہاتھ ذریعہ نال مسو بھائی جڑے اٹھی جاندا ہے واسطے بسم اللہ جی مولا عزت عطا فرمائے بسم اللہ جی سارے سارے کوشش کرو بولو حیدری
وقت بچاوے میں نو وقت دے میں باوی محرم تیری پڑھنی ہے لیکن وقت دے میں جو میں دیر پڑھنا چاہنا ٹائم بچاونا ہے بسم اللہ جی امام باہرن نماز ایک امام باہرن امامہ ایک امام باہرن مصلہ ایک لفظ اگلے دی قدر کرو بزرگ بیٹھے دعا کرنی ہے سادات امام باہرن تے خون ایک بڑی مہربانی جی بڑی مہربانی اللہ سلامت رکھے جی انہاں ہتھاں نوں اللہ سلامت رکھے کہ دے سونے بول پئے اچھا بھائی کہ ہور قریب کریے جی اے جڑی فقہ جعفریہ ہے انہاں دے جڑے باہرہ امام ہیں موسوم ہیں بے عیب ہیں انہاں دے قول فعل تضاد کوئی نہیں جیویں پہلے محمد آکھے انہیں پردے والے محمد آکھے انہاں دے قول فعل تضاد نہیں دلیل دے ویے سامرے بندہ ستا پے خواب ڈٹھے چٹی والے میدان ہے سنہری کرسی ہے آدم میں ڈٹھے تو او بیٹھے جن دی وجہ تو اللہ زمین تے آسمان بنائے ہر کوئی بھجائے ہر کہیں کھجورا نہیں انہوں نے چاہ کے دیتی ہیں نہ میری تلی کے آئین میں گڑیاں ستا رہا ہوں میں کہ یا رسول اللہ اٹھا رہا دیو گھر دے بندے اٹھا رہے ہیں آدھے خواب آئی صبح بیدار ہوئے نماز پڑھ کے بندے بھجرے لیتے میں ہاتھ نہ کیا کہ کدھر میں دونوں کہتا ہی نہیں پتا سامنے جی ماں میں رضا آئے بیٹھے شاباش بھائی توڑ پہ پچھلے بول دو جڑے پرام دے تو باہر ہو ہاتھ جاؤ بھائی مولا رضا آئے بیٹھے آدھے میں بھج دو آیا قطار دیتھی مجھے کرسی دیتھی مجھے کھجورا دیتھیاں میں ہاتھ وٹھائے میں ملین تا ستارا میں کہی جبنا رسول اللہ اٹھارا لیو گھر دے بندے اٹھارا ہیں زامن آؤ والی خورسان مسکرا کے پہ آدھے تو سچا دیں لیکن ایک دس خواب نانا اٹھارا دے وے آج رضا ہی اٹھارا تھکنا نہیں بھائی میں بہت جلدی پیا کرتا وقت نو بچاون واسطے اے فقہ جعفریہ جیڑی اگلی فقہ حنفیہ اس دے امام دا نام ہے ابو حنیفہ نہیں میں اصل نام دس رہا جی میں اصل نام دس رہا جی کیوں جو تسا نہ ہی بولے تو خیر ہے ویڈیو ہو رہی ہے کیمرے دیا کے چاہ ذمہ داری نہ لاکھ رہے ہیں اصل نام ہے نعمان بن ثابت لائف چل رہا ہے جی پوری دنیا تے چل رہی مجلس نعمان بن ثابت دو سال اچھے میں بادشاہ دا شاگرد ہے مولا کول آئے واپس ہٹے ہٹے تو ایک بندے آ پوچھے بندے کا بنا ہوا امام عمر کتنی ہے اس آخیا جی دو سال اس آخیا دہڑی چیٹی ہے ستر سالوں کا بندہ ہے دو سال اس آخیا سچ پیا دا دو سال میری عمر ہے اس آخیا وضاحت کر اس آخیا ستر سالوں چ کام دے ہوئے دو سال ہیں جڑے چھویں کل رہی ہاں لفظاں کی طاقت ہوئے تو ہوں ذاکر کو طاقت نہیں لاؤنی پوتی بھائی لفظاں کی طاقت ہے بسم اللہ ہر بندہ سونا بول رہے ہو تو سب بھائی اللہ تو بچے نال آباد رکھے واپس اٹھے کرسی تے بیٹھا ہے نال ٹپ پانی دا بابا سکھاوا جی دعا کرنی نال ٹپ پانی دا پے ادو ایک بندہ آئے او ہے نبی نا او ٹب وچ پانی چا کے اودی اکھ وچ پائے او دی اکھ ٹھیک فالے جا لائے اودے بازو تے لائے اودی فالے ٹھیک بخار والے نے پیوایا سو بخار ٹھیک ایک جلو یا مومن بھجے کولا کے دا مولا او تہاڈا شاگرد مولا فرمایا ہائی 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 اس کے مولا تو تو کام ودائی بیٹھے مولا فرمایا کیویں اس کے مولا ادھر رش ڈھیر ہے تہاڈے کول رش تھوڑا ہے صادق آل محمد مسکرا مسکرائے تیرے پاس ویکھ نا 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 یہ گلاں نہ کرو اس کے مولا ویکھ ہاں رش ڈھیر ہے مولا فرمایا نے او سارا جتنا بھی ہے او احسان ہی ساڈا ہے اس کے مولا تھوڑا ہاں ہاں مولا فرمانے نوانے اس کو پوچھ جڑا ٹاپ بھری بیٹھے یہ ٹاپ بیچ کے دام کی تس وہ سدھا لگایا تھے ہاتھ نام کیا تھا ٹاپ بیچ کے دام کی تھی اس کے مینو کا شان دی آئی اس کے تمہارے ہر کہنے سے اب کیوں پہلے بھی دیئے اس کے دو سارے ہیں چھے میں مات شاہ کو شاہ کے رد جلے مولا کر دیا نہ وضو وضو والا پانی زمین تے نہ مامان دیندا اکٹھا کر کے ٹاپ بیچ ملائی بیٹھا تھا تا ہر کہنے سے اب پہلے بھی ہاتھ اٹھینے ذریعہ نہ رہا سمیں چاہو چاہو ہاتھ توڑتا ہی ہے دری بڑی مہربانی بھائی ختم بیان نتیجہ یہ باتیں کئی دفعہ تو سنیے میرے کو میں نتیجہ دیون لگا بالکل قریب کر رہے ہیں جی یہ بہت سارے رسالے چ یہ بات موجود ہے کتابیں جی موجود ہے جیڑی بات تیرے تے کرنی ہے بہت مختصر کر کے بابا ناصر شاہ جی چاچا افضل خان بڑی مختصر کر کے یہ پانچ فکن تے انہوں نے اپنے امام لیکن ایک گل یاد رکھنا کہ جڑا ایران ہے انٹرنیشنل لیول دنیا لیول تے سب تو زیادہ جتھے شیعہ ہے اس دا نام ایران ہے شیعہ دی حکومت ہے شیعہ ڈھیر ہیں جدن دی گل میں سناونی ہے اودا شیعہ اے اوتھے ایران ہے شیعہ ہی کوئی نہیں بادشاہ ہے جس دا نام ہے خدا بندہ ایک کرسی تے بیٹھا اگوریائے بیٹھے
ਤੇ ਸਾਰਿਆਂ ਰਿਆਇਆ ਨੂੰ ਪਿਆਦਾ ਤੁਸੀਂ ਬਹੁ ਮੈਂ ਘਰ ਵਹਿੰਦਾ ਤੇ ਆਉਂਦਾ। ਘਰ ਗਿਆ ਜੀ, ਵਾਪਸ ਆਇਆ, ਵਾਪਸ ਆਇਆ ਹੀ ਸਹੀ ਤੂੰ ਉੱਥੇ ਗੱਲ ਕਰਕੇ ਆਇਆ, ਬੀਵੀ ਨਾਲ ਲੜਿਆ ਤੇ ਬੀਵੀ ਨੂੰ ਆਖਾਇਆ ਗੁੱਸੇ ਨਾਲ ਤਲਾਕ ਤਲਾਕ ਤਲਾਕ। ਆ ਕੇ ਮੌਲਵੀ ਸਾਹਿਬ ਤੋਂ ਪੁੱਛਿਆ ਕੋਲੋਂ ਬੈਠਾ ਹੋ ਸਕੇ, ਮੌਲਵੀ ਸਾਹਿਬ ਗੁੱਸੇ ਨਾਲ ਆਖਿਆ ਹੋ ਗਈ, ਹੋ ਸਕੇ ਕਸ਼ ਰਹਿ ਗਈ, ਹੋ ਸਕੇ ਤਲਾਕ ਹੋ ਗਈ ਰੇੜੀ, ਹੋ ਸਕੇ ਤੇ ਹੱਲ, ਹੋ ਸਕੇ ਕੁਛ ਦਿਹਾੜੇ ਉਦੇ। ਇਸ਼ਾਰਾ ਸਮਝੋ ਬਾਈ, ਮੈਂ ਵਜ਼ਾਹਤ ਨਹੀਂ ਕਰ ਸਕਦਾ। ਚਲੋ ਸਕੇ, ਨਹੀਂ ਨਹੀਂ ਮੈਂ ਨਹੀਂ ਕਰ ਸਕਦਾ, ਮੈਂ ਬਾਦਸ਼ਾਹ ਹਾਂ, ਮੇਰੀ ਇੱਜ਼ਤ ਦਾ ਮਸਲਾ ਹੈ, ਇਹ ਤਾਂ ਮੈਂ ਨਹੀਂ ਕਰ ਸਕਦਾ। ਹੋ ਸਕੇ ਮੁੜ ਮਸਲਾ ਇਹੀ ਹੋਏ, ਹੋ ਸਕੇ ਮੁੜ ਜੇ ਤੂੰ ਛੋਟਾ ਵੱਡੇ ਮੌਲਵੀ ਸਾਹਿਬ ਵੱਡੇ ਸਾਡੀ ਆ, ਉਹਨਾਂ ਕਿਹਾ ਤੁਸੀਂ ਦੱਸੋ ਜੀ, ਉਹਨਾਂ ਕਿਹਾ ਗੱਲ ਇਹ ਆ ਜਿਹੜੀ ਇਹ ਬੈਠਾ ਕਰਦੇ। ਹੋ ਸਕੇ ਮੈਂ ਤਾਂ ਮਰਨਾ, ਇਹ ਤਾਂ ਮੇਰੀ ਇੱਜ਼ਤ ਦੇ ਖਿਲਾਫ ਹੈ। ਗੱਲ ਮੁੱਕੀ ਨਹੀਂ ਜੋ ਬੰਦਾ ਮਜਮੇ 'ਚ ਉੱਠੇ, ਸਰ ਤੇ ਪਟਕਾ ਕੋਈ ਨਹੀਂ, ਪੈਰਾਂ ਨਲਾਇਨ ਕੋਈ ਨਹੀਂ, ਇਹਦੀ ਅੱਖ ਚੱਕ ਪਾ ਕੇ ਤਾਂ ਖੁਦਾ ਬੰਦਾ ਬਾਦਸ਼ਾਹ ਹੋਣਾ ਔਰ ਬਾਤ ਹੈ, ਫਿਕਰ ਦੇ ਬਾਰੇ ਜਾਣਨਾ ਔਰ ਬਾਤ ਹੈ। ਇਹ ਚਾਰ ਫਿਕਰ ਦੇ ਆਲਮ ਇਕੱਠੇ, ਪੰਜਵੀਂ ਫਿਕਰ ਦਾ ਆਲਮ ਕੋਈ ਨਹੀਂ। ਉਹ ਸਕੇ ਪੰਜਵੀਂ ਫਿਕਰ ਕਿਹੜੀ? ਉਹ ਸਕੇ ਫਿਕਰ ਜਾਫਰੀਆ, ਉਹ ਸਕੇ ਫਿਕਰ ਜਾਫਰੀਆ ਦੇ ਆਲਮ ਹੁੰਦੇ ਨੇ, ਉਹ ਸਕੇ ਜੀ ਹੁੰਦੇ ਨੇ, ਉਹ ਸਕੇ ਰਹਿੰਦੇ ਕਿੱਥੇ, ਉਹ ਸਕੇ ਨਜਫ। ਬੋਲ ਸਕਦੇ ਤਾਂ ਬੋਲੇ ਭਾਈ ਥੋੜ੍ਹਾ ਜਿਹਾ, ਬਿਸਮਿਲ੍ਲਾ ਬਿਸਮਿਲ੍ਲਾ ਪਾਵਾ ਜੀ, ਦੁਆ ਕਰਨੀ ਨਜਫ। ਉਹ ਸਕੇ ਲੰਘਣ ਕੌਣ ਮੰਨੇ? ਉਹ ਬੰਦਾ ਤਾਂ ਮੈਂ, ਉਹ ਘੋੜਾ ਉਹ ਦਰਮ ਦਿਨਾਰ ਵਾਈ ਲਾਇਆ, ਇਤਨਾ ਮੁਕਤ ਸਰ ਤਾਂ ਨਹੀਂ ਹੋ ਸਕਦਾ। ਬਾਬਾ ਇਹ ਚਾਚਾ ਅਫਜ਼ਲ ਖਾਨ ਆਦਾ, ਇਹ ਦੱਸ ਚਾ ਵੀ ਉਹਨਾਂ ਆਖਿਆ ਹਾਂ ਬਈ ਇਹ ਕੁਝ ਦਿਹਾੜੇ ਉਹਦੇ ਨਿਕਾਹ ਹੋਵੇ, ਮੁੜ ਇਹਦੇ ਹਟਸੀ, ਮੁੜ ਇਹ ਰਾਜ਼ੀ ਹੁਸੈਨ। ਅੱਛਾ ਉਹ ਲਫ਼ਜ਼ ਆਪ ਆਖੀ ਵਿੱਚੋਂ ਸਾਰਿਆਂ ਸੁਣ ਲਿਆ, ਤਵੱਜੋ ਭਾਈ। ਉਹ ਸਕੇ ਨਜਾ ਮੈਂ ਵਹਿਣਾ, ਘੋੜਾ ਫਜਾਇਆ ਨਜਾ ਪਹੁੰਚੇ, ਸ਼ੇਖ ਅਬਾਸ ਸੁਮੀ ਅਲੈ ਰਹਿਮਾ ਬੱਚਿਆਂ ਨੂੰ ਦਰਸ ਬੈਠੇ ਦੇਣ ਦੇਣ, ਇਹ ਘੋੜੇ ਤੂੰ ਲੱਥੇ ਹੱਥ ਜੋੜ ਕੇ ਆਦੇ, ਆਓ ਅਬਾ ਚਾਓ ਅਮਾਮਾ ਚਾਓ, ਮੇਰੇ ਨਾਲ ਆਓ ਮਸਲਾ ਹੱਲ ਕਰੋ। ਇਰਾਨੀ ਚੋਂ ਆਇਆ, ਉਹ ਤਾਂ ਵੇਖਿਆ ਦਿਨ ਮਸਲਾ ਛੋਟਾ ਹੀ, ਪਦ ਢੇਰ ਨਹੀਂ ਕੀਤਾ। ਉਹ ਸਕੇ ਤੁਹਾਡੇ ਵਾਸਤੇ ਛੋਟਾ ਹੈ, ਇਰਾਨ ਦਾ ਬਾਦਸ਼ਾਹ ਪਰੇਸ਼ਾਨ ਹੈ, ਹਕੂਮਤ ਪਰੇਸ਼ਾਨ ਹੈ, ਕਹਿ ਰਿਹਾ ਇਹਦੀ ਰੋਟੀ ਨਹੀਂ ਪੱਕੀ, ਹਰ ਕੋਈ ਪਰੇਸ਼ਾਨ ਹੈ, ਦਿਨ ਬਹਿ ਜਾ ਆਪ ਪਾਣੀ ਪੀ, ਘੋੜੇ ਨੂੰ ਪਾਣੀ ਪੀਵਾ, ਮੈਂ ਤੇਰੇ ਨਾਲ ਕੋਈ ਨਾ ਕੋਈ ਬੰਦਾ ਭੇਜਦਾ, ਮਸਲਾ ਹੱਲ ਹੋਇਆ ਸੀ। ਇਹ ਮੁਤਮੈਨ ਹੋਏ, ਅੱਗੂ ਜਿਹੜੇ ਬੱਚੇ ਬੈਠੇ ਪੜ੍ਹਦੇ ਹਨ ਉਹਨਾਂ ਦੇ ਵਿੱਚ ਬੈਠਾ ਹੀ 9 ਸਾਲ ਦੀ ਉਮਰ 'ਚ ਅਲਾਮਾ ਹਿੱਲੀ ਅਲੈ ਰਹਿਮਾ, ਅਲਾਮਾ ਹਿੱਲੀ ਦਾ ਉਸਤਾਦ ਇਸ਼ਾਰਾ ਕੀਤਾ, ਬੇਟਾ ਉੱਠੀ। ਚਾਚਾ ਅਫਜ਼ਲ ਖਾਨ ਨੇ ਜੁਮਲਾ ਤੇਰੇ ਵਾਸਤੇ ਦੁਆ ਨੂੰ ਲੈਣੀ ਹੈ, ਇਹ ਇਨ ਇਸ਼ਾਰਾ ਕੀਤਾ, ਉੱਠੀ ਜਾ ਬੇਟਾ, ਇਰਾਨ ਨੇ ਮਸਲਾ ਹੱਲ ਕਰਕੇ ਆ, ਜ਼ਿੰਮੇਦਾਰੀ ਨਾਲ ਪਿਆ ਦਾਂ। ਬਾ ਵਜ਼ੂ ਖੜਾ, ਹੁਸੈਨ ਬਾਦਸ਼ਾਹ ਦੀ ਕਬਰ ਦੀ ਸ਼ਬੀ ਤੇ ਖੜਾ, ਪਹਿਲੇ ਦੱਸਿਆ ਲਾਈ ਮਹਿਲੇ ਚੱਲ ਰਹੀ ਹੈ, ਪੂਰਾ ਇਲਾਕਾ ਇਕੱਠਾ ਹੈ ਉਰਵਾਰ ਫਾਰ ਦਾ, ਜ਼ਿੰਮੇਦਾਰੀ ਨਾਲ ਪਿਆ ਦਾਂ। ਜੋ ਆਲਮ ਦੀਨ ਨੇ ਸ਼ਗਿਰਦ ਨੂੰ ਨਹੀਂ ਦੱਸਿਆ ਮਸਲਾ ਕਿਆ ਹੈ, ਸਿਰਫ ਆ ਕੇ ਜਾ ਮਸਲਾ ਹੱਲ ਕਰ। ਸੱਤਵੇਂ ਕਦਮ ਤੇ ਗਿਆ ਤੇ ਸਟੂਡੈਂਟ ਕੋਲ ਆ ਕੇ ਆਦਨਾ ਕਿਆ ਦੇ, ਉਸਤਾਦ ਤੋਂ ਪੁੱਛੀ ਵੰਜ, ਉੱਥੇ ਚਾਰ ਫਿਕਰ ਦੇ ਆਲਮ ਇਕੱਠੇ, ਮਤਾ ਤੇਰਾ ਮਨਾਜ਼ਰਾ ਹੋ ਪਵੇ। ਅਲਾਮਾ ਹਿੱਲੀ ਆਪਣਾ ਰੁੱਖ ਮੋੜ ਕੇ ਆਦਾ, ਮੇਰਾ ਅਕੀਦਾ ਕਮਜ਼ੋਰ ਨਾ ਕਰੋ, ਮੈਂ 14 ਦਾ ਫਰਮਾਨ ਪੜੇ ਹੋਏ, ਕੋਈ ਬੰਦਾ 14 ਦੀ ਵਕਾਲਤ ਵਿੱਚ ਬੁਲੰਦਾ ਪਿਓ ਹੋਏ, ਜ਼ਬਾਨ ਬੰਦੇ ਦੀ ਹੋ ਗਈ, ਲਫ਼ਜ਼ 14 ਆਦਾ ਕਰ। ਬੜੀ ਮਿਹਰਬਾਨੀ, ਬਿਸਮਿਲ੍ਲਾ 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 ਬਈ, ਕਿਆ ਬਾਤ ਹੈ ਤੇਰੇ ਬੋਲਣ ਦੀ, ਅਲਹਮਦੁਲਿਲਾ। ਸਾਰੇ ਸਾਰੇ ਜਵਾਬ ਦਿਓ, ਹੈ ਦਲੀ ਪਹੁੰਚ ਗਿਆ, ਬਿਸਮਿਲ੍ਲਾ ਜੀ ਪਹੁੰਚ ਗਿਆ ਜੀ, ਬਿਸਮਿਲ੍ਲਾ ਪਹੁੰਚ ਗਏ। ਦਕਲ ਬਾਬ ਦਰਵਾਜ਼ਾ ਖਟਕੇ, ਅੱਗੇ ਫੋਨ ਤਾਂ ਹਨ ਕੋਈ ਨਾ, ਜਿਹੜਾ ਬੰਦਾ ਅੰਦਰੋਂ ਖਲੋ ਕੇ ਆਖਿਆ ਮੈਂ ਲਾਹੌਰ ਹਾਂ, ਹਾਂ ਹਾਂ ਬਈ ਘਰ ਹੀ ਥੱਲੇ ਤੇ ਲਾਹੌਰ, ਛੋਟੀ ਜਿਹੀ ਗੱਲ ਤੇ ਕੂੜ ਝੂਠ ਹੋ ਗਿਆ ਨਾ, ਅਲੀ ਵਾਲਾ ਝੂਠ ਨਹੀਂ ਬੋਲਦਾ, ਨਾਰਾਜ਼ ਤਾਂ ਨਹੀਂ ਹੋ ਗਿਆ ਤੁਸੀਂ? ਮੇਰੇ ਮੁਹਤਰਮ ਇਹਦੂ ਸਦਾ ਆਈ, ਬੰਦੇ ਚੁੱਪ ਹੋਏ, ਬੰਦੇ ਚੁੱਪ ਹੋਏ, ਉਹਨਾਂ ਕਿਹਾ ਮਤਲਬ ਕੀ ਹੋਇਆ, ਕੀ ਚੁੱਪ ਹੈ? ਬਾਦਸ਼ਾਹ ਪੁੱਛਿਆ ਖੁਦਾ ਬੰਦੇ ਚੁੱਪ ਕੇ, ਉਹਨਾਂ ਕਿਹਾ ਜਿਹੜਾ ਬੰਦਾ ਨਜਾ ਭੇਜਿਆ ਆ ਗਏ, ਉਹ ਸਕੇ ਆ ਗਏ ਜੀ ਜੀ ਜੀ, ਉਹ ਆ ਗਿਆ ਜੀ ਆ ਗਿਆ। ਅੱਛਾ ਤੇ ਆਲਮ ਨਹੀਂ ਆਉਂਦਾ? ਹੋ ਸਕਦੀ ਆਉਂਦਾ ਹੈ, ਕਿੱਥੇ ਹੀ ਹੋ ਸਕਦੀ ਹੈ, ਉਹ ਸਕਿਆ ਕਮਾਲ ਨਹੀਂ ਹੋ ਗਈ, ਏਡਾ ਵੱਡਾ ਮਸਲਾ ਤੇ ਆਲਮ ਹੀ ਹੋ ਸਕਿਆ, ਤੂੰ ਮਸਲਾ ਹੱਲ ਕਰਵਾ, ਛੋੜ ਅਗਲੀਆਂ ਗੱਲਾਂ ਨੂੰ। ਅੱਛਾ ਆਓ ਜੀ ਆਓ, ਸਾਡਾ ਮਹਿਮਾਨ ਆ ਜਾਵੇ, ਬਾਕੀ ਸਾਰੇ ਉਲਮਾ ਦੀਆਂ ਰੌਸਾ ਦੀਆਂ ਉਮਰਾ ਦੀਆਂ ਜੁੱਤੀਆਂ ਪਈਆਂ ਖਾਣਿਆਂ 'ਚ, ਅਲਾਮਾ ਹਿੱਲੀ ਆਪਣੀ ਜੁੱਤੀ ਚਾ ਕੇ ਪਾਈ ਕੱਛ 'ਚ, ਸਿੱਧਾ ਲਗਾਇਆ ਜਿਹੜੀ ਕੁਰਸੀ ਤੇ ਬੈਠਾ ਜੁੱਤੀ ਹੇਠ 'ਚ ਰੱਖੀ, ਉਲਮਾ ਚਾਰ ਫਿਕਰ ਦੇ ਸ਼ੁਰੂ ਹੋ ਗਏ, ਉਹਨਾਂ ਕਿਹਾ ਵਾਦਾ ਵੀ ਦਰਬਾਰ ਦਾ ਨਹੀਂ ਪਤਾ, ਜੁੱਤੀ ਪਿੱਛੇ ਰੱਖਣੀ ਆਈ ਨਾਲ ਲਈ ਆਇਆ, ਇਹ ਮਸਲਾ ਹੱਲ ਕਿਹੜਾ ਕਰੇ ਸੀ, ਇਹਨਾਂ ਦੇ ਪਾਸੇ ਅਲਾਮਾ ਹਿੱਲੀ ਰੁੱਖ ਮੋੜ ਕੇ ਦਾ, ਉਲਮਾ ਕਰਾਮ ਇਹ ਗੱਲ ਜੁੱਤੀ ਦੀ ਤਾਂ ਨਹੀਂ ਹੋ ਰਹੀ, ਉਹਨਾਂ ਕਹਿ ਜੀ ਆ ਜੁੱਤੀ ਦੀ ਹੈ, ਉਹ ਸਕੇ ਮੈਂ ਨਾਲ ਲਈ ਆਇਆ, ਤਲਬ ਇਲਮਾਂ ਗਰੀਬਾਂ ਮਤਾ ਚੋਰੀ ਹੋ ਜਾਏ।
ਉਹਨਾਂ ਕਿਹਾ ਖੁਦਾ ਬੰਦਾ ਇਹ ਬੰਦਾ ਤੇਰੀ ਬੇਇੱਜ਼ਤੀ ਪਿਆ ਕਰਦਾ ਹੈ, ਤੇਰੇ ਮਹਿਮਾਨ ਦੀ ਜੁੱਤੀ ਤੇਰੇ ਰਿਆਇਆ ਚਾਵੇਂ ਹੋ ਨਹੀਂ ਸਕਦਾ। ਅਲਾਮਾ ਇਲੀ ਨੂੰ ਮੌਕਾ ਬਣਿਆ ਤੇਰੇ ਪਾਸ ਵੇਖਦਾ, ਖੁਦਾ ਬੰਦਾ ਤੂੰ ਗੁੱਸਾ ਨਾ ਕਰ, ਤੂੰ ਸਿਰਫ ਇਰਾਨ ਦਾ ਬਾਦਸ਼ਾਹ ਹੈ, ਦੋ ਆਲਮ ਦਾ ਬਾਦਸ਼ਾਹ ਹੈ, ਮੁਹੰਮਦ ਬੰਦੇ ਮੁਹੰਮਦ ਦੀਆਂ ਜੁੱਤੀਆਂ ਚਾ ਲੈਂਦੇ ਹਨ। ਕਿਆ ਬਾਤ ਹੈ ਤੇਰੇ ਸੁਣਨ ਦੀ, ਕਿਆ ਬਾਤ ਹੈ ਜਿਹੜੇ ਪਹੁੰਚ ਗਏ ਹੋ ਬਾਈ, ਨਹੀਂ ਥੱਕਦੇ ਅਜ਼ਾਦਾਰ, ਕਦਾ ਹੀ ਨਹੀਂ ਥੱਕਦੇ ਬਾਈ। ਫਜ਼ੀਲਾ ਸੁਣ ਕੇ ਬੋਲੇ, ਉਹਨਾਂ ਕਹੇ ਜੀ ਕੌਣ ਚਾਹੁੰਦਾ ਜੀ ਮੁਹੰਮਦ ਦੀਆਂ ਜੁੱਤੀਆਂ, ਕੌਣ ਚਾਹੁੰਦਾ ਜੀ? ਉਹਨਾਂ ਕਹੇ ਜੀ ਅਬੂ ਹਨੀਫਾ। ਅਬੂ ਹਨੀਫਾ ਦੀ ਫਿਕਰ ਦਾ ਆਲੇ ਮੁੱਠੇ ਇਹਦੇ ਪਦਵੇ ਕਹਿੰਦਾ, ਇਹ ਬੱਚਾ ਝੂਠ ਪਿਆ ਬੋਲਦਾ ਨੇ, ਸਾਡਾ ਇਮਾਮ ਨਬੀ ਤੂੰ 50 ਸਾਲ ਬਾਅਦ ਜੰਮੇ, ਉਸ ਦਿੱਠਾ ਹੀ ਕੋਈ ਨਹੀਂ। ਉਹਨਾਂ ਕਿਹਾ ਮੁੜ ਉਹ ਸ਼ਾਫੀ, ਉਹ ਸੀ ਸ਼ਾਫੀ ਦੀ ਫਿਕਰ ਉੱਠੀ, ਕਹਿੰਦਾ 80 ਸਾਲ ਬਾਅਦ ਸਾਡਾ ਪਿਆ ਜੰਮਦਾ ਹੈ, ਉਸ ਹੀ ਕੋਈ ਨਾ ਡਿੱਠਾ। ਉਹਨਾਂ ਕਿਹਾ ਮੁੜ ਘੋੜੇ ਦਾ ਸਫ਼ਰ ਆਈ ਨਜਾ ਵਿੱਚੋਂ ਆਇਆ, ਉਹ ਮਾਲਕੀ ਹੋ ਸੀ, ਮਾਲਕੀ ਦਾ ਫਿਕਰ ਉੱਠੀ, ਕਹਿੰਦਾ 120 ਸਾਲ ਬਾਅਦ ਸਾਡਾ ਪਿਆ ਜੰਮਦਾ ਹੈ, ਉਸ ਹੀ ਕੋਈ ਨਾ ਡਿੱਠਾ। ਉਹ ਸਕੇ ਮੁੜ ਅਹਿਮਦ ਬਿਨ ਹੰਬਲ ਹੋ ਸੀ, ਅਹਿਮਦ ਬਿਨ ਹੰਬਲ ਦੀ ਫਿਕਰ ਉੱਠੀ, ਕਹਿੰਦਾ 150 ਸਾਲ ਬਾਅਦ ਸਾਡਾ ਜੰਮਿਆ। ਅਲਾਮਾ ਹੀ ਕੁਰਸੀ ਛੋੜੀ, ਖੁਦਾ ਬੰਦਾ ਦੀ ਅੱਗੇ ਚੱਕ ਪਾ ਕੇ ਆਦਮ, ਬਾਦਸ਼ਾਹ ਹੋਣਾ ਹੋਰ ਬਾਤ ਹੈ, ਫਿਕਰ ਦੇ ਬਾਰੇ ਜਾਣਨਾ ਹੋਰ ਬਾਤ ਹੈ। ਆਪ ਇਨਸਾਫ਼ ਕਰ ਜਾਂਦੇ, ਇਮਾਮਾ ਨਬੀ ਨੂੰ ਡਿੱਠਾ ਨਹੀਂ, ਉਹਨਾਂ ਨੂੰ ਨਬੀ ਦੀ ਸ਼ਰੀਅਤ ਦਾ ਕਹਿਣਾ ਪਾ। ਚਾਚਾ ਅਫਜ਼ਲ ਖਾਨ ਬਿਸਮਿਲਾ, ਬਾਬਾ ਬਾਬਾ ਨਾਸਰ ਸ਼ਾਹ ਜੀ ਢੇਰ ਸਾਰੇ ਮੇਰੇ ਮੁਹਤਰਮ ਤਸ਼ਰੀਫ ਫਰਮਾ। ਚਾਚਾ ਅਫਜ਼ਲ ਖਾਨ, ਮੈਂ ਅਗਰ ਕਤਾਲਪੁਰ ਨਾ ਹੋਇਆ, ਹੋਰ ਕੋਈ ਮਜਮਾ ਹੋਇਆ, ਮੈਂ ਕੋਈ ਨਹੀਂ ਰੁਕਣਾ, ਜ਼ਿੰਮੇਦਾਰੀ ਨਾਲ ਪਿਆਦਾ ਕਤਾਲਪੁਰ ਹੈ, ਦੂਰ ਦੂਰ ਦਾ ਮਜਮਾ ਦਾ ਸੋਹਣਾ ਬੋਲਿਓ, ਅਤੇ ਇਹ ਤੁਹਾਡੀ ਅਮਾਨਤ ਹੈ, ਮੈਂ ਰੁਕਣਾ ਚਾਹੁੰਦਾ। ਮੇਰੇ ਮੁਹਤਰਮ ਉਸ ਲਈ ਖੁਦਾ ਬੰਦੇ ਰੁੱਖ ਫੇਰੇ, ਜਿਹੜਾ ਦਾ ਹੀ ਨਾ ਬੱਚਾ ਇਹਦੇ ਪਾਸ ਵੇਖ ਕੇ ਪਿਆਦਾ, ਆਲਮ ਇਹ ਜਿਹੜੀ ਗੱਲ ਤੂੰ ਦੋ ਖਲਿਆਂ ਨਾਲ ਮਨਾਈਏ, ਇਹਨਾਂ ਮਨਾਜ਼ਰਿਆਂ ਨਾਲ ਹੀ ਕੋਈ ਨਾ ਬਣਿਆ। ਹਾਂ ਮਿਹਰਬਾਨੀ ਜੀ, ਮਿਹਰਬਾਨੀ ਭਾਈ, ਮਿਹਰਬਾਨੀ, ਤੂੰ ਮਨਾ ਲਈਏ ਨਾ ਜੀ, ਜੀ ਮਨਾ ਲਈ। ਅੱਛਾ ਇਹ ਇਹਨਾਂ ਨੂੰ ਤਾਂ ਨਹੀਂ ਪਤਾ, ਇਹ ਤਾਂ ਇਹਨਾਂ ਦੇ ਤਾਂ ਜੰਮੇ ਹੀ ਪਿੱਛੇ ਹਨ। ਅੱਛਾ ਇਹ ਦੱਸ ਵੀ ਕਹਿੰਦੇ ਕੋਲ ਪੁੱਛਾਂ, ਅਲਾਮਾ ਇਲੀ ਆਦਨ ਉਹਨਾਂ ਦੇ ਇਮਾਮਾਂ ਕੋਲ ਪੁੱਛ ਜਾਂਦੇ, ਇਮਾਮ ਨਬੀ ਦੀ ਮੋਹਰ 'ਤੇ ਸਵਾਰ ਰਹੇ। ਉਸ ਕਹਿ, ਅੱਛਾ ਤੂੰ ਦੱਸ, ਮੈਂ ਘਰ ਗਈਆਂ, ਬੀਵੀ ਨਾਲ ਲੜਿਆ ਅਤੇ ਉਹਨੂੰ 3 ਦਫ਼ਾ ਕਹਾਂ ਤਲਾਕ ਤਲਾਕ ਤਲਾਕ, ਇਹ ਬੈਠਿਆ ਦਿਨ ਹੋ ਗਈ, ਤੂੰ ਦੱਸ ਅਲਾਮਾ ਇਲੀ ਆਦਨ ਨਹੀਂ ਹੋਈ? ਉਹਨਾਂ ਕਿਹਾ ਨਹੀਂ ਹੋਈ, ਨਹੀਂ ਨਹੀਂ ਕੋਈ ਨਹੀਂ ਹੋਈ। ਉਹਨਾਂ ਕਹਿ ਜੀ ਇਹ ਜੂ ਬੈਠਿਆ ਦਿਨ, ਅਲਾਮਾ ਇਲੀ ਆਦਨ ਇਹ ਕੂੜ ਮਾਰਨ, ਮੈਂ ਹੀ ਮਾਰ ਦੇਵਾਂ, ਕੋਈ ਨਹੀਂ ਹੋਈ। ਉਹਨਾਂ ਕਹਿ ਜੀ ਅਗਰ ਤਲਾਕ ਨਹੀਂ ਹੋਈ ਤਾਂ ਦਲੀਲ ਦੇ, ਅਲਾਮਾ ਇਲੀ ਆਦਨ ਦਲੀਲ ਸੁਣੋ, ਇਹ ਜਿਹੜਾ ਇਰਾਨ ਇਹਦੀ ਜ਼ਬਾਨ ਕਿਆ ਹੈ? ਉਹਨਾਂ ਕਹਿ ਜੀ ਫਾਰਸੀ। ਅੱਛਾ ਦੱਸ ਨਿਕਾਹ ਫਾਰਸੀ 'ਚ ਹੋਏ? ਉਹ ਕਹੇ ਨਹੀਂ ਜੀ, ਅਰਬੀ 'ਚ ਹੋਏ ਹੀ। ਜੀ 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 ਅਰਬੀ 'ਚ। ਅੱਛਾ ਨਿਕਾਹ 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 ਆਖਣ ਨਾਲ ਹੋ ਗਈ? ਉਹ ਸਕੇ ਜੀ ਨਹੀਂ। ਕਿਵੇਂ ਹੋਇਆ? ਉਹ ਸਕੇ ਸੀਗੇ ਪੜੇ ਗਏ, ਅਲਾਮਾ ਇਲੀ ਆਦਨ ਸੀਗੇ ਤੋਂ ਬਗੈਰ ਮੀਆਂ ਬੀਵੀ ਇੱਕ ਦੂਜੇ ਦੇ ਹਲਾਲ ਨਹੀਂ ਹੁੰਦੇ, ਸੀਗੇ ਤੋਂ ਬਗੈਰ ਹਰਾਮ ਕਿਵੇਂ ਹੁੰਦੇ ਸੀਗੇ? ਅਗਲੇ ਲਫ਼ਜ਼ ਵਾਸਤੇ ਮੈਂ ਪੂਰੀ ਮਿਹਨਤ ਕੀਤੀ ਹੈ, ਪੂਰੀ ਤਕਰੀਰ ਦਾ ਨਤੀਜਾ ਤੇਰੇ ਸਾਹਮਣੇ ਹਵਾਲੇ ਕਰਨਾ ਚਾਹੁੰਦਾ। ਅੱਲਾ ਦਾ ਨਾਂ ਹੀ ਮਿਹਨਤ ਕਰ ਰਿਹਾ, ਮੌਲਾ ਦਾ ਜ਼ਵਾਰ ਆ, ਜਿਹੜੇ ਬੰਦੇ ਦਾ ਸਹਿਮ ਹੁਣ ਤਸ਼ਹਿਰੇ ਮਜਲੇ ਸਾਰੇ ਪਾਸੇ ਲਾਇਆ ਹੋਵੇ, ਉਸ ਲਈ ਉੱਠਾ ਤੇ ਹੱਥ ਜੋੜ ਕੇ ਨਾ ਮੇਰੀ ਇੱਜ਼ਤ ਬਚਾਈਏ, ਮਿਹਰਬਾਨੀ ਕਰ, ਮੇਰੀ ਪੂਰੀ ਬਾਦਸ਼ਾਹਤ ਭਰੀ ਪਈ ਹੈ, ਜਿਹੜੀ ਸ਼ਾਇਦ ਦਿਲ ਕਰਦਾ ਇੱਛਾ। ਅਲਾਮਾ ਇਲੀ ਕੰਡ ਕਰਕੇ ਆਉਂਦਾ, ਜਿਹੜਾ ਨਜਫ ਤੇ ਵਾਲੀ ਦੇ ਮੂੰਹ ਤੇ ਰਵੇ, ਉਹ ਤੇਰੇ ਕੋਲ ਕਿਆ ਮੰਗਿਆ? ਜ਼ਿੰਦਗੀਆਂ ਹੋਵੇ, ਜ਼ਿੰਦਗੀਆਂ ਦਾ ਰਾਜ਼ ਹੋਵੇ ਬਾਈ। ਕਿਆ ਬਾਤ ਹੈ ਬਾਈ, ਕਿਆ ਬਾਤ ਹੈ, ਕਦੇ ਸੁਣਨ ਦੀ ਸਾਰੇ ਬੜੀ ਮਿਹਰਬਾਨੀ। ਖਤਮ ਬਿਆਨ ਦੇ ਉਹਨਾਂ ਕਿਹਾ ਕੁਛ ਨਹੀਂ ਮੰਗਦਾ, ਕੁਛ ਐਸੀ ਬਾਤ ਮੰਗ ਕੇ ਜਾ ਜਿਹੜੀ ਹਰ ਬੰਦੇ ਦੇ ਜ਼ਿਹਨ 'ਚ ਬਲਕਿ ਕਿਆਮਤ ਤੱਕ ਰਹੇ। ਅਲਾਮਾ ਇਲੀ ਆਦਨ, ਜੇ ਮੈਂ ਮੰਗਣਾ ਤਾਂ ਕੱਪੜੇ ਜੁੱਤੀਆਂ ਦਿਰਹਮ ਦਿਨਾਰਾਂ ਦੀ ਜ਼ਰੂਰਤ ਨਹੀਂ। ਉਸ ਕਿ ਮੁੜ ਕਿਆ ਮੰਗਦਾ? ਉਸ ਕਿ ਜ਼ੋਹਰ ਇਹਨੇ ਲਈ ਤੇਰਾ ਮਸਲਾ ਹੱਲ ਕੀਤਾ, ਮੈਂ ਜਾ ਰਿਹਾ ਵਾਪਸ ਨਜਫ, ਅੱਜ ਜਿਹੜੀ ਮਗਰਬ ਦੀ ਅਜ਼ਾਨ ਆਵੇ ਉਸ ਵਿੱਚ ਅਲੀ ਯੂਨ ਵਲੀਉੱਲਾ ਦੀ ਸਦਾ ਆਉਣੀ। ਬੜੀ ਮਿਹਰਬਾਨੀ ਇਸੇ ਅਲੀ ਯੂਨ ਵਲੀਉੱਲਾ ਵਾਸਤੇ, ਇਤਨੀ ਰੁਲੀ ਹੈ ਔਲਾਦ ਅਲੀ ਦੀ, ਇਨਸ਼ਾਅੱਲਾ ਤੇਰੀ ਹਾਇ ਕਬੂਲ ਹੋਵੇ। ਮੈਂ ਥਾਂ ਹੀ ਛੋੜ ਦੇਵਾਂ, ਹਾਂ ਢੇਰ ਸਾਰੀ ਤੂੰ ਸਰਦਾਰ ਦੇ ਲਈ ਆਈ, ਲੇਕਿਨ ਮਕਸਦ ਪੂਰਾ ਨਹੀਂ ਹੁੰਦਾ ਜੀ, ਮਕਸਦ ਪੂਰਾ ਨਹੀਂ। ਬਿਸਮਿਲ੍ਲਾ ਜੀ, ਬਹੁ ਰੁਲੀ ਹੈ ਔਲਾਦ ਅਲੀ ਦੀ, ਕੋੜ ਤੱਕ ਗਿਰੀਏ ਰੂਹਾਨੀਅਤ ਤੇ ਜ਼ਿਕਰ ਪਾਕ ਵਿੱਚ, ਅਲਹਮਦੁਲਿਲਾ ਬੜੀ ਰੂਹਾਨੀਅਤ ਹੈ, ਮੁਤਮੈਨ ਖੜਾ, ਇਨਸ਼ਾਅੱਲਾ ਪਰਦੇ ਵਾਲਾ ਸਰਦਾਰ ਰਾਜ਼ੀ ਹੋਵੇ, ਇਨਸ਼ਾਅੱਲਾ ਮਹੀਲੇ ਸੇ ਜ਼ਾ। ਚਲੋ ਮੈਂ ਇੱਕ ਲਫ਼ਜ਼ ਆਦਾਂ ਜੀ,
ਬਾਬਾ ਨਾਸਰ ਸ਼ਾਹ ਜੀ ਪਿੱਛੋਂ ਜ਼ਹੀਰ ਭਾਈ ਮੌਜੂਦ ਹਨ ਨਾਲ ਹਨ ਚਾਚਾ ਲਿਆਕਤ ਦੇ, ਚਾਚਾ ਲਿਆਕਤ ਮਰਹੂਮ ਜਣਾ ਅਲੀ ਦੇ ਜਿਹੜਾ ਜ਼ਾਕਰ ਹੈ, ਹਰ ਬੰਦਾ ਜਾਣਦਾ ਇੱਕ ਬਹੁਤ ਬੜਾ ਨਾਮ ਹੈ। ਉਹ ਹਮੇਸ਼ਾ ਮਜਲਿਸ 'ਚ ਇੱਕ ਲਫ਼ਜ਼ ਆਉਂਦੇ ਹਨ, ਉਹਨਾਂ ਦਾ ਲਫ਼ਜ਼ ਮੈਂ ਅਕਸਰ ਜ਼ਹੀਰ ਭਾਈ ਪੂਰੇ ਮੁਲਕ 'ਚ ਆਖਿਆ ਹੈ। ਚਲੋ ਅੱਜ ਇਹਦਾ ਵਜ੍ਹਾ ਮਜਮਾ ਹੀ ਹੈ, ਸੁਣਨ ਵਾਲੇ ਅਜ਼ਦਾਰ ਇਹਦਾ ਦੱਸ ਦੇਣਾ ਦਰਜਾ ਦੀ ਬੁਲੰਦੀ ਉਹ ਸੀ। ਉਹ ਮਜਲਿਸ 'ਚ ਆਉਂਦੇ ਹਨ, ਜਦੋਂ ਮਜਲਿਸ ਕਰਾਵੇਂ ਸ਼ਾਮੀ ਮਜਲਿਸ ਪ੍ਰਭਾਸ਼ ਹੋਵੇ ਖੁਸ਼ ਨਾ ਹੋਵੇ ਕਿ ਮੇਰੇ ਕੋਲ ਮਜਮਾ ਢੇਰ ਆ ਗਏ, ਮੇਰੇ ਕੋਲ ਜ਼ਾਕਰ ਢੇਰ ਆ ਗਏ। ਹੋ ਸਕਦਾ ਹੀ ਤਾਂ ਮਜਲਿਸ ਤੋਂ ਬਾਅਦ ਹੀ ਥਾਈ ਭੈਣਾਂ ਹੀ ਲਈ ਆਵੇ, ਧੀਆਂ ਹੀ ਲਈ ਆਵੇ, ਤੇ ਉਹਨਾਂ ਨੂੰ ਆਖੇ ਵੇਖਣ ਵਾਲਾ ਕੋਈ ਨਹੀਂ, ਚਾਦਰਾਂ ਲਾਹੌਰ ਜਾ ਤੇ ਗੱਲ 'ਚ ਪਹੁੰਚਾ, ਸ਼ਾਮ ਵਾਲੇ ਪਾਸੇ ਮੂੰਹ ਕਰਕੇ ਆਖੋ ਰਾਜ਼ੀ ਵਜੇ ਮੈਂ ਗਰੀਬ ਹੀ ਤਾਂ ਨਹੀਂ ਫਰ। ਮਰਹਬਾ ਮਰਹਬਾ, ਬਿਸਮਿਲ੍ਲਾ ਜੀ ਬਿਸਮਿਲ੍ਲਾ ਜੀ ਬਿਸਮਿਲ੍ਲਾ, ਚੱਲ ਹਾਏ ਕਬੂਲ ਹੋਈ ਜਵਾਨੀ ਹੋ, ਬਿਸਮਿਲ੍ਲਾ ਬਿਸਮਿਲ੍ਲਾ ਜੀ। ਰਾਜ਼ੀ ਵਜਾ ਹੈ ਮੈਂ ਇਤਨਾ ਹੀ ਫਰਦਾ ਹਮ, ਮਿੰਬਰ ਦੀ ਕਸਮ, ਢੇਰ ਸਾਰੇ ਅਜ਼ਦਾਰ ਮੈਂ ਮੇਰੇ ਤੋਂ ਵਾਕਿਫ, ਮੈਂ ਉਹਨਾਂ ਦੇ ਚਿਹਰਿਆਂ ਤੋਂ ਵਾਕਿਫ, ਦੁਆ ਕਰਨ ਵਾਲੇ ਲੋਕ ਬੈਠਣ, ਮੈਂ ਹਮੇਸ਼ਾ ਮਿੰਬਰ 'ਤੇ ਬਾਤ ਕੀਤੀ ਹੈ ਜਿਹੜੀ ਮੈਂ ਆਪਣੀ ਅੱਖਾਂ ਤੋਂ ਗੁਜ਼ਾਰੀ ਹੈ, ਮੈਂ ਕੋਸ਼ਿਸ਼ ਕੀਤੀ ਹੈ ਵੀ ਮੁਤਾਲਾ ਹੋ ਜਾਏ, ਕੋਸ਼ਿਸ਼ ਕੀਤੀ ਹੈ ਬੰਦਾ ਕੁਰਾਨ ਦੀ ਤਫਸੀਰ ਪੜ੍ਹੇ, ਤੁਹਾਡੇ ਹਵਾਲੇ ਕਰੇ, ਇੱਕ ਗੱਲ ਆਪ ਪੜ੍ਹੀਏ ਤਾਂ ਤੇਰੇ ਹਵਾਲੇ ਕਰਦਾ, ਮਜਲਿਸ ਦਾ ਐਲਾਨ ਅਮੀਰ ਕਰਾਵੇ ਅਤੇ ਭਾਵੇਂ ਗਰੀਬ ਪੜ੍ਹਨ ਵਾਲਾ ਕੋਈ ਹੋਵੇ, ਇਹ ਛੋਟਾ ਵੱਡਾ ਜ਼ਾਕਿਰ ਹੀ ਤੇਰੇ ਸਾਡੇ ਨਜ਼ਦੀਕ ਹੈ, ਪਤਾ ਨਹੀਂ 14 ਨੂੰ ਕੌਣ ਪਸੰਦ ਹੈ। ਮਜਲਿਸ ਪੜ੍ਹਨ ਵਾਲਾ ਕੋਈ ਹੋਵੇ, ਤੁਸਾਂ ਤੇ ਅਸਾਂ ਆਪਣੇ ਟਾਈਮ 'ਤੇ ਆਉਂਦੇ ਹਾਂ, ਦੋ ਬੀਬੀਆਂ ਸੁਬਹ ਦੀ ਨਮਾਜ਼ ਇੱਥਾਂ ਆਪਣੀ, ਇੱਕੋਂ ਆਪਣਦੀ ਹੈ ਜਿਹੜੀ ਪਿਓ ਦੇ ਦਰਬਾਰ ਵਿੱਚ ਖਾਲੀ ਵਾਲੀ, ਦੂਜੀ ਉਹ ਆਪਣਦੀ ਹੈ ਜਿਹੜੀ ਛੱਤਰੀ ਬਜ਼ਾਰਾਂ ਚਾਹੀਦੀ ਹੈ, ਇੱਥੇ ਚਾਦਰ ਨਹੀਂ ਹੋ ਜਾ। ਮਰਹਬਾ ਮਰਹਬਾ ਮਰਹਬਾ, ਅਜਰ ਕੁਮਰ, ਬਿਸਮਿਲ੍ਲਾ ਕਰਾਂ ਜੀ ਬਿਸਮਿਲ੍ਲਾ ਕਰਾਂ ਜੀ ਬਿਸਮਿਲ੍ਲਾ ਕਰਾਂ। ਖਤਮ ਬਿਆਨ ਮੈਂ 170, ਮੈਂ ਇਸ ਤੋਂ ਮੁਖਤਸਰ ਹੋਰ ਮੇਰੀ ਜ਼ਾਕਰੀ ਹੈ, ਤੁਸੀਂ ਜਾਣਦੇ ਹੋ ਆਪ ਜ਼ਾਕਰ ਬਣਾਉਣ ਵਾਲੇ ਲੋਕ ਬੈਠੇ ਹੋ, ਮੇਰੇ ਜ਼ਾਕਰੀ 'ਚ ਹੋਰ ਮੁਖਤਸਰ, ਇਸ ਤੋਂ ਹੋਰ ਮਸਾਇਬ ਦੀ 70 ਨਹੀਂ ਹੈ ਜਿਹੜੀ ਮੈਂ ਹਵਾਲੇ ਕਰ ਰਿਹਾ। ਕੁਰਸੀ 'ਤੇ ਬੈਠਾ ਹੀ ਤਾਂ ਰੋ ਪਏ, ਰੁਣਾ ਇਤਨੇ ਜੋ ਝੋਲੀ ਪੁੱਸ ਗਈ, ਨੌਕਰ ਕੋਲ ਆ ਕੇ ਆਦਣ ਮੁਖਤਾਰ, ਨੌਕਰ ਪੁੱਛਣ ਆਏ ਜਿਹੜੇ ਕੁਰਸੀਆਂ 'ਤੇ ਮਾਵੇਂ ਨੂੰ ਰੋਂਦੇ ਤਾਂ ਨਹੀਂ, ਜਿਹਨੂੰ ਸ਼ਾਹੀਆਂ ਮਿਲੇ ਨੂੰ ਰੋਂਦੇ ਤਾਂ ਨਹੀਂ, ਬੰਦਾ ਜੀ ਹੋਵੇ ਤੇ ਹਾਏ ਤਾਂ ਨਿਕਲੇ। ਅਜੇ ਮੈਂ ਸਵਾਲ ਕੀਤੇ ਮੁਖਤਾਰ ਮੇਰੇ ਪਾਸ ਵੇਖ ਕੇ ਦੇਈ, ਮੈਂ ਰੋਣ ਬੰਦ ਕਰੇ ਨਾ, ਇੱਕ ਗੱਲ ਦੱਸ, ਜਿੱਦਾਂ ਦਾ ਸ਼ਾਮ ਵਿੱਚ ਵਲੇ ਅਜਾ ਫੋਨ ਬਦਲੋ। ਮਰਹਬਾ ਮਰਹਬਾ ਮਰਹਬਾ, ਇਨਸ਼ਾਅੱਲਾ ਤਾਲਾ ਮਾਤਮ ਹਾਏ ਕਬੂਲ ਹੋਣੇ, ਮੁਹੰਮਦ ਦੀ ਇਕਲੌਤੀ ਧੀ ਪਰ ਵਜਰ ਦੇਵੇ ਭਾਈ, ਸੋਹਣੀ ਤੁਸੀਂ ਹਾਏ ਕੀਤੀ, ਖੂਨ ਰੋਂਦਾ ਸੱਚੇ, ਅਗਰ ਰੋਂਦਾ ਤਾਂ ਮੁੜੇ ਅਕਬਰ ਦੇ ਕਾਤਲ ਦੱਸਾ, ਇਹ ਲੈਲਾ ਮਦੀਨੇ ਟੁਰ ਜਾ ਤੇ ਸਜਾ ਨੂੰ ਅਨਿਆ ਰੱਤ ਬੰਦ ਕਰ। ਮਾਲਿਕ ਅਸ਼ਤਰ ਦਾ ਪੁੱਤਰ ਹੀ ਜਿਹਦਾ ਨਾਂ ਇਬਰਾਹੀਮ ਹੈ, ਇਹ ਅਗਰ ਮੈਂ ਘੋੜੇ ਨਾਲ ਦੀ ਗਰਦਨ ਨਾਲ ਸਰਬਦੇ ਘੋੜਾ ਭਜਾਏ, ਇੰਨਾ ਤਾਂ ਜਾਣ ਦੂਰ ਆਈ, ਪਹਿਲੇ ਮੈਂ ਜੰਗਲ 'ਚ ਆਇਆ, ਅਗਰ ਮੈਂ ਡਿੱਠਾ ਤਾਂ ਦਰਖਤਾਂ ਦਾ ਝੁੰਡੇ, 5 ਸਾਲ ਦਾ ਬੱਚੇ ਜ਼ਮੀਨ 'ਤੇ ਬਹਿ ਕੇ ਗਿਲੜੀ ਝੋਲੀਏ 'ਚ ਰੱਖੀ ਬੈਠੇ ਅਤੇ ਪੈਰਾਂ 'ਚੋਂ ਕੰਡੇ ਕੱਢ ਕੇ ਬੈਠਾ, ਹਾਏ ਮੈਂ ਗਰੀਬ ਦੀ ਕਿਸਮਤ, ਹਾਏ ਮੈਂ ਮੁਸਾਫਿਰ ਦਾ ਮੁਕੱਦਰ, ਕਿਹੜੀ ਸੋਹਣੀ ਹੈ ਨਿਕਲੀ ਹੈ ਤੇਰੀ ਭਾਈ, ਇਹ ਰੂਹਾਨੀਅਤ ਹੈ ਬੀਬੀ ਜੱਗੀ ਦੀ, ਰਾਜ਼ੀ ਹੋਈ ਹੈ ਤਾਂ ਵਿੱਚੀਏ ਨਾ ਥੋੜ੍ਹੀ, ਹੱਕ ਅਦਾ ਹੋ ਗਿਆ। ਅਦੇ ਮੇਰੀ ਬੱਚੇ 'ਤੇ ਦੀਰ ਪਈਏ, ਮੈਂ ਘੋੜਾ ਮੋੜ ਹੈ, ਅਦੇ ਮੋੜ ਹੈ ਨਾ ਤਾਂ ਬੱਚੇ ਦੀ ਮੇਰੇ ਘੋੜੇ 'ਤੇ ਪਈਏ ਦੀਰ, ਗੰਢੜੀ ਚਾਹੀਏ ਸੀ ਹਾਂ ਨਾ ਲਾ ਕੇ ਭੱਜ ਪਏ, ਅਦੇ ਉਹ ਤਸਾਈ ਮੈਂ ਪਾਣੀ ਪੀ ਤੋ ਆਈ, ਉਹ ਡਰੇ ਹੋ ਜਾਈ ਮੈਂ ਫੌਜ ਦਾ ਸਲਾਹ ਹਾਂ, ਅਦੇ ਕਿ ਦੌੜ ਸਕਦਾ ਹੈ 7 ਕਦਮ ਦੌੜੇ, ਘੋੜੇ ਦੀਆਂ ਟਾਪਾਂ ਦੀ ਆਵਾਜ਼ ਸੁਣ ਕੇ ਜਾਣਗੇ, ਅਦੇ ਮੈਂ ਘੋੜਾ ਰੋਕੇ ਤਾਂ ਕੰਬਦੇ ਹੋਏ ਹੱਥ ਜੋੜ ਗਿਆ, ਤਾਈ ਮਾਰੇ ਨਹੀਂ ਮੇਰਾ ਛੁਡਾਵਣ ਵਾਲਾ ਕੋਈ। ਮਰਹਬਾ ਬਾਈ ਮਰਹਬਾ ਬਾਈ, ਅਲਹਮਦੁਲਿਲਾ ਸੋਹਣੀ ਹੈ ਨਿਕਲ ਗਈ, ਇਬਾਦਤ ਪੂਰੀ ਮੈਂ ਬੈਂ 'ਤੇ ਪਹੁੰਚ ਗਿਆ ਬਾਈ ਸ਼ਰੀਫਾ। ਅਦਾ ਮੈਂ ਜ਼ੀਨ ਤੂੰ ਜ਼ਮੀਨ 'ਤੇ ਆਇਆ, ਮੈਂ ਪਹਿਲੀ ਗੱਲ ਕੀਤੀ, ਬੱਚਾ ਮੈਂ ਮਾਰਨ ਵਾਲੇ ਦਾ ਨੌਕਰ ਹੀ ਨਹੀਂ, ਮੈਂ ਤੈਨੂੰ ਕੁਝ ਨਹੀਂ ਆਖਦਾ, ਲੇਕਿਨ ਇੱਕ ਗੱਲ ਤਾਂ ਦੱਸ, ਇੱਕ ਗੰਢੜੀ ਜਿਹੜੀ ਲੈ ਕੇ ਭਜਿਆ ਇਹਦੇ ਵਿੱਚ ਕਿਸ਼ ਹੈ? ਅਦਾ ਮੈਂ ਗੱਲ ਕੀਤੀ ਹੈ, ਮੈਂ ਇੱਧਰ ਤੁਰ ਤੁਰ ਵੇਖ ਕੇ ਦੇਈ, ਚਾਚਾ ਇਸ ਦੇ ਵਿੱਚ ਮੇਰੀ ਗੁਰਬਤ, ਸ਼ਾਬਾਸ਼ ਪਈ ਗਿਆ ਬਾਤ ਅਜ਼ਾਦ ਕਰਨ ਵਾਲੇ, ਬਿਸਮਿਲ੍ਲਾ ਇਹਦੇ ਵਿੱਚ ਮੇਰੀ ਗੁਰਬਤ, ਅਦਾ ਗੁਰਬਤ ਦਾ ਨਾਮ ਹੈ, ਮੈਂ ਬੋਲਾਂ ਹਾਂ ਬੱਚਾ ਮਰ ਵੰਜੇ ਹਾਂ, ਹੁਣ ਬੱਚਾ ਬੋਲਿਆ ਮੈਨੂੰ ਆਖਦਾ ਚਾਚਾ ਤੂੰ ਕਿੱਥੋਂ ਆਉਂਦਾ ਪਈਏ, ਕਿਤੇ ਵੰਜਣੇ, ਅਦਾ ਮੈਂ ਕੂਫੇ 'ਚੋਂ ਆਉਂਦਾ ਪਿਆ ਮਦੀਨੇ ਵੰਜਣੇ, ਮੁਖਤਾਰ ਦਾ ਸਿਪਾਹੀਆਂ ਸਜਾ ਨੂੰ ਮਿਲਣੇ, ਅਦਾ ਗੱਲ ਮੁੱਕੀਏ ਗੰਢੜੀ ਖੁੱਲ ਗਈ, ਤਲੀਆਂ ਟੇਕ ਕੇ ਉੱਠੀ ਜਾਂਦਾ ਸੱਚ ਦੱਸਾ ਮਾਮੇ ਦੀ ਗੈਰ ਛੁੱਟ ਗਈ, ਸੱਚ ਦੱਸਾ ਮਾਮਾ ਮੁਖਤਾਰ ਕੁਰਸੀ ਤੇ ਮਰਹਬਾ, ਮੈਂ
جی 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 منوگا نوجوان بھائی بسم اللہ کیڑی سونی ہے نکلی ہے تیری بسم اللہ کرن جی سچ دسا مامے دے زیور لہ گئے آدھا میں سمجھ گیا جڑا مختار نو ماما سدیندا ہے رلیو ہے سید مجلس سے سید بیٹھے ہو پہلے ہاتھ پہ بننا سادات دی بہت وڈی غربت دا لفظ ہے جڑا تیرے حوالے پہ کردا شریفوں آدھا میں گل سنیے نا میں تے شیعہ ہم آدھا میں ماتم شروع کیتا ہے میں کہ اللہ مان اجر مت رول دیو کش ہے آدھا چاچا قیمتی شاید تو نہیں دس تو صحیح آدھا چاچا یہ درختوں کے پتے کیوں لے دیں خوراک اپنی آدھا نہیں دو بہن مائی میرے نال چھواں مہینے تو سر جنگل رل گئے بندہ شیا ہوئے ہائے نہ کرے سدا کی غربت آدھا میرے پتا لگے میں کہ بان ماں نہیں لایا بہن نہیں لایا میں اپنی اکھا تے پٹی مرے نا تینوں مدینے لے وینا دا گل مکی کنڈ کر کے دے نہ روا میری بہن کول ہن کے کوئی نہ روا میری ماں کول صدقے صدقے ماتم قبول ہوے بھائی بسم اللہ نہ روا میری ماں کول چادر کوئی نہیں پہنچے تو سلام دے میں پہنچے سلام دیتا ہے سجرۃ الوداع تک مولا زین العابدین پہنچائے ایتھے آ کے سجاد مولا ایو جی گل کیتی ہے زمین ہلن لگ گئی ابراہیم ہاتھ نپ کے کھڑے آدھے آئے گل چاچے مختار نو دربار نہیں دسنی ہوں وکھرا لے ونجے تو انہوں آکے سجاد پہ آدھے اکبر دی مائی چھانت بہ گئی قاسم دی مائی بہ گئی چھوٹے اصغر دی ماں نہ چھانت باندھی ہے نہ ٹھنڈا پانی پی دیے ہو سک رہی تو ہر مل گول جو دی بنا دو ہمیں بھائی آئے تو ہر میں لبدے گردن تے تلوار مختار رکھے دے کیویں اجاری یہ گلی دی رئیس نو دی جھول نہیں باندھی چھانتے نہ پیندی ٹھنڈا پانی تلوار دی جھمب دے کے سارے قلم کیتے سی سیکھنج پرو کے گھوڑے دی گردن نال آپ گھوڑے تے سوارا ہون لگے نوکر دوڑ کے کولا کے ہتھ بن کے دینے سارے اساں لے وینے ہیں تو سردار ہے اساں لے وینے ہیں مختار دا نہیں ہے میں لے وینے ہیں کیوں مختار دا اس لے ولسان جلے دھوپ چھڑے سی اس لے ولسان جلے ٹھنڈا پانی بسم اللہ ٹھنڈا پانی پیسی مدت دے بعد گھوڑا روک کے استے پڑھی اس آیت تطہیر تطہیر مکی تے باہر او آیا جن عالیہ دے بازار کھا گیا مولا سجاد تطہیر دے کوٹ جو باہر والے دو ہیں جویں بیٹھا ہی نا ڈٹھا اس تور تورا دے بڑھڑا بیمار گھر لگا ون سجاد نو نوکر مختار آیا کرے کمر سیدھی کر کے دین چاچا میں جو دے گھمے سجادا جڑا بندہ ہائے کر کے رو سکے کرے تیاری بھائی اے مولا جی کرا میں نوکر ہاں بھائی نوکر ہاں بڑے حوصلے نال کوشش کریں بھائی بالکل نتیجے تے پہنچ گیا اے مولا مڑے اسر دے قاتل دا سر سیدہ دے کوثر دیواں یا جنت لکھ دیواں آدھا نہ کوثر نہ جنت مانو آگ دھوپ چھوڑے سیدہ دے جتھے بیٹھی ہے میں انہ دوانی کرے دا سامنے سجاد ہے اتوے کے دیوالوان گرمی دھیرے کیا بات ہے تیرے ہائے کرم دی کیا بات حقیقی ہائی جی ادا کیتا توڑ تک ہر پورے مجمع الحمدللہ رننا ہے دے اماں اج میں اثر بن کے پننا آیا مینوں خالی نہ بھلا ہوئے اوتا وے کہہ دیا جگیاں گلا نہ کردا محرم دو بعد سڈا غازی وی تو ہے سڈا اکبر تو ہے سڈا سجاد تو ہے منگ کے منگ رہی ادے اماں چاچا بوئے تے آیا کھڑے دے ماں نو آگ دھوپ چھوڑ وین کر کے دیا سجاد پتر چھوٹے ہوئے ماما منے نہیں ہے جدا پتر جوان ہو پویں مول پتر منے دے رات بھر داڑی چم گیا دی تو رات روک میں چاند وین دی ہاتا یا ماں کی لراغا بزار جمہ گھن رو سکتا ہے تکو جی بسم اللہ اگر دل بن گئی رو میں دے جی بسم اللہ ادا کی لراغا بزار چاوکھ موڑ بڑ دی آئی ہے شریفان را لئی ماما تائی جا جوزل خان دی بابا ناصر شاہ دی بڑی قبولیت مجلے سے منت کر کے میں تھائیں چھوڑ دینا رہنا لیکن تیرا خلوص ویک کے سطح دا اضافہ پیا کردا اوتھے آئے جتھے علی دیاں دھیاں بیٹھی اماں چاچا بوئے تے آیا کھڑے میں گیاں میری ماں دھپ نہیں چھڑیں دی ہج دیاں گلا کریں دی علی دی دیا دیا لگوان مختار نو آگ مدینے علی بھین سلام پھیلے
اج میں اٹھاونا میری بھرجائی مارون کیا بات ہے کیا بات بسم اللہ نوکرا بابا نوکرا نوکرا میں اٹھاونا سمرون علی دیاں دوئی دیاں اینا بیٹھیاں دی نمازی تشہد جوان دے پہلا سوال کر کے دی رب تیر اصل پہ کے کون دے اج یہ ماں تے پیو بی بی ا دی جدا ماں پیو ٹر پاوے مول پہ کا کھون ہے اج یہ مڑ پھراواں دے بوئے بی بی ا دی جس پھین دے پھرائی نہ ہو اج یہ مڑ پھر جائیاں دے بوئے بی بی ا دی میں جو دیکھ میرے پہ کئی مارے گئے میرے ساورے ہی مارے گئے کوشش کریں جی جی نو کرا اج میں لو دے کو میرے پیکے مارے گئے میرے سامنے ہی مارے گئے علی دیاں دیاں بازو پکڑے تریا قدم آئی سجادہ دے سما ہو اما مار گئی ہے زمین تے لٹایا نے یشر دی ماں دے لمب بہر کوئے کل اس تے پیا دی میری قبر بناویں تھوپ دے وچ تے ہوے کر بلوا اللہ لعنت اللہ علیکم الظالمین.